अब आज की महफिल जैनी के बगैर होगी तो ज़रूरी नहीं कि सिर्फ उसकी अहमियत है, हमारे दोस्तों की सब की अहमियत अपनी जगह मुसलमा है। तो इंशाल्लाह बाकी दोस्त भी आ रहे हैं। तो एक दोस्त का बस थोड़ा सा डाउट है मुझे, वो जो साथ बैठा है ना, जो अरफान तालब, बस वो दुखी है बस। रहा गर्दिशों में हर दम मेरे इश्क का सितारा। बस तेन वही चीजा जड़िया ने ना हाकी वाली सरकार भी आ रही है, आ रही है ना। ਯਾਦ ਤੇ ਕਰ ਗਏ ਉਹਨੂੰ ਲੈ ਕੇ ਤੇ ਵਾਪਸ ਉਹ ਗੱਡੀ ਦੇ ਵਿੱਚ ਨਾ ਉਹਨੇ ਆਪਣੀਆਂ ਦੁੱਖ ਬੜੀਆਂ ਦਾਸਤਾਨਾਂ ਤੇ ਇਹ ਕਹਿੰਦੇ ਜੀ ਅਸੀਂ ਤੇਰੇ ਨਾਲ ਪੂਰਾ ਸਾਥ ਚੱਲਾਂਗੇ ਜੀ, ਤੇਰੇ ਨਾਲ ਤੋੜ ਨਹੀਂ ਪਾਵਾਂਗੇ। ਅੱਛਾ ਤੇ ਬੜੇ ਵਾਅਦੇ ਬੁਰੇ ਜਨਾਬ ਕਸਮਾਂ ਤੇ ਉਹਦੀ ਕੋਈ ਰਿਕਾਰਡਿੰਗ ਬੋਲੋ ਕਰਾਰ ਹੋਏ ਉਹਦੀ ਕੋਈ ਰਿਕਾਰਡਿੰਗ ਵਾਹੋ ਨਾ ਕੀ ਸੀ ਉਹ ਸਮੇਂ ਰਸੀ ਕਿਸ ਮੈਟ੍ਰਿਕ ਚ ਪੜ ਰਹੇ ਫੇਰ ਉਹਨੇ ਕਿਹਾ ਜੀ ਮੇਰਾ ਤੁਹਾਡੇ ਤੋਂ ਇਲਾਵਾ ਕੋਈ ਨਹੀਂ ਹੈਗਾ। ਅੱਛਾ ਠੀਕ ਹੈ ਸਹੀ, ਮੇਰਾ ਜੋ ਕਰਨਾ ਤੁਸੀਂ ਕਰਨਾ ਛੋਟਾ ਕਰੋ ਸਾਹਿਬ ਵੱਡਾ ਡਾਕਟਰ ਰਫੀਕ ਸਾਹਿਬ ਨੂੰ ਪਤਾ ਨਹੀਂ ਕੀ ਹੋਇਆ, ਵੱਡਾ ਹੋਇਆ ਕਿ ਛੋਟਾ ਹੋਇਆ ਉੱਥੇ ਯਾਰ ਤੁਸੀਂ ਭਾਂਜੋ ਦਾ ਹੋਇਆ ਤਾਂ ਬੰਦੇ ਹੀ ਨਸ ਗਏ ਯਾਰ ਤੁਸੀਂ ਵਸ ਪਾ ਛੱਡੇ ਯਾਰ ਤੁਸੀਂ ਜਿਹੜੇ ਡਾਕਟਰ ਦੇ ਵਸ ਪਾਇਆ ਨਾ ਉਸ ਤੋਂ ਬਾਅਦ ਸਾਡੇ ਕੋਲ ਗੱਲ ਨਹੀਂ ਹੋਣਾ ਸੀ ਭਾਜੀ। ਦੋ ਤਿੰਨ ਤਾਂ ਸਾਡੇ ਕੋਲ ਗੱਲ ਨਹੀਂ ਸਾਡੇ ਕੋਲ ਡਾਕਟਰ ਸਾਹਿਬ ਨੇ ਮੇਰਾ ਗਨਾਹ ਕੋਈ ਨਹੀਂ ਉਹ ਇੰਜ ਹੀ ਕਹਿੰਦਾ ਹੁੰਦਾ ਬਾਅਦ ਚ ਉਹ ਉਹਨੂੰ ਮੈਂ ਪਰਸੋਂ ਦੋ ਤੇ ਮਿਲਿਆ।